ਕਿਸਾਨਾਂ ਦਾ ਪੰਜਾਬ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ ਹੈ ਅਤੇ ਦਿੱਲੀ ਦੇ ਵਿੱਚ ਵੀ ਕਿਸਾਨ ਲਗਾਤਾਰ ਕਿਸਾਨੀ ਮੋਰਚੇ ਵਿੱਚ ਡਟੇ ਹੋਏ ਨੇ ਤੇ ਪੰਜਾਬ ਦੇ ਵਿੱਚ ਵੀ ਕਿਸਾਨਾਂ ਵੱਲੋਂ ਵੱਖ-ਵੱਖ ਟੰਗਾਂ ਨਾਲ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਚੱਲਦਿਆਂ ਅੱਜ ਪਿੰਡ ਹਰੀਕੇ ਕਲਾ ਵਿਖੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਲੋਹੜੀ ਦੇ ਇਸ਼ਤਿਹਾਰ ਨੂੰ ਮੁੱਖ ਰੱਖਦੇ ਹੋਏ ਖੇਤੀ ਆਰਡੀਨੈਂਸ ਬਿੱਲਾਂ ਦੀਆਂ ਜਿਹੜੀਆਂ ਕਾਪੀਆਂ ਨੂੰ ਫੂਕਿਆ ਗਿਆ। ਇਸ ਸਮੇਂ ਬਜ਼ੁਰਗ ਬੀਬੀਆਂ ਵੱਲੋਂ ਮੋਦੀ ਸਰਕਾਰ ਖਿਲਾਫ ਪਿੱਟ ਸਿਆਪਾ ਕੀਤਾ ਗਿਆ ਅਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ 26 ਤਰੀਕ ਨੂੰ ਦਿੱਲੀ ਦੀ ਹਿੱਕ ਤੇ ਪੰਜਾਬ ਦੇ ਟਰੈਕਟਰ ਗੂੰਜਣਗੇ। ਇਹ ਜੀ ਜਿਹੜਾ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਪਾਸ ਕੀਤੇ ਆ, ਪਹਿਲਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਅਸੀਂ ਬੈਠੇ ਰਹੇ 2-2.5 ਮਹੀਨੇ, ਹੁਣ 26 ਤਰੀਕ ਤੋਂ ਲੈ ਕੇ ਜੋ ਦਿੱਲੀ ਦੇ ਵਿੱਚ ਮੋਰਚਾ ਲਾਇਆ, ਅਸੀਂ ਬਾਰਡਰਾਂ ਦੇ ਉੱਤੇ ਬੈਠੇ ਹਾਂ, ਉਹਦੇ ਵਿਰੋਧ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਆ, ਅੱਜ ਸਾਰੇ ਹਰੇਕ ਵਰਗ ਲਈ ਖੁਸ਼ੀ ਦਾ ਹੁੰਦਾ, ਪਰ ਸਾਡੇ ਲਈ ਅੱਜ ਇਹ ਖੁਸ਼ੀ ਦਾ ਨਹੀਂ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਆ, ਸਾਡੇ ਬੱਚੇ ਆ, ਅੱਜ ਉਸ ਸੜਕਾਂ ਦੇ ਉੱਤੇ ਪੈਂਦੇ ਆ। ਇਸ ਕਰਕੇ ਅੱਜ ਅਸੀਂ ਲੋਹੜੀ ਬਾਲ ਕੇ ਜਿਹੜੀਆਂ ਇਹਨਾਂ ਦੀਆਂ ਕਾਲੇ ਕਾਨੂੰਨ ਦੀਆਂ ਕਾਪੀਆਂ ਉਹਨਾਂ ਨੂੰ ਸਾੜਾਂਗੇ, ਔਰ ਜੋ 26 ਤਰੀਕ ਦਾ ਜਥੇਬੰਦੀਆਂ ਦਾ ਫੈਸਲਾ ਆਇਆ, 20-22 ਤਰੀਕ ਨੂੰ ਵੱਧ ਤੋਂ ਵੱਧ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਦਿੱਲੀ ਦੇ ਵਿੱਚ ਆਪਾਂ ਚੱਲ ਗਏ, ਜੋ 26 ਤਰੀਕ ਨੂੰ ਦਿੱਲੀ ਦੇ ਵਿੱਚ ਮਾਰਚ ਕਰਨਾ ਆਪਾਂ, ਇਹਨਾਂ ਦੇ ਜਿਹੜੇ ਬੈਰੀਕੇਡ ਲਾਏ ਆ ਉਹਨਾਂ ਨੂੰ ਤੋੜ ਕੇ ਦਿੱਲੀ ਦੇ ਵਿੱਚ ਐਂਟਰ ਕਰਨਾ, ਉਸ ਦੇ ਵਿਰੋਧ ਵਜੋਂ ਅਸੀਂ ਅੱਜ ਇਹ ਕਾਪੀਆਂ ਸਾੜੀਆਂ। ਇਹ ਜਿਹੜੀ ਸੁਪਰੀਮ ਕੋਰਟ ਹੈ ਜੀ, ਮੇਨ ਇਹ ਵੀ ਇਹਨਾਂ ਦੀ ਮੋਦੀ ਡਾਨੀਆਂ ਦੀ ਆ, ਜਿਹੜੀ ਰੋਕ ਲਾਈ ਆ ਇਹ ਕਦੋਂ ਮਰਜ਼ੀ ਚੱਕ ਸਕਦੇ ਆ। ਸਾਡੀ ਮੇਨ ਪਹਿਲਾਂ ਤੋਂ ਮੰਗ ਇਹ ਆ ਕਿ ਇਹਨਾਂ ਨੂੰ ਰੱਦ ਕੀਤਾ ਜਾਵੇ, ਕਿਉਂਕਿ ਇਹ ਕਿਸਾਨੀ ਦੇ ਮੌਤ ਦੇ ਵਾਰੰਟ ਆ, ਸਾਰੇ ਹੀ ਵਰਗਾਂ ਦੇ ਲਈ ਇਹ ਘਾਤਕ ਆ, ਪਰ ਇਹਨਾਂ ਨੂੰ ਰੱਦ ਕਰਨਾ ਪਊਗਾ। ਰੱਦ ਕਰਵਾਏ ਬਿਨਾਂ ਅਸੀਂ ਦਿੱਲੀ ਛੱਡ ਕੇ ਨਹੀਂ ਆਵਾਂਗੇ। ਇਹ ਆਰਡੀਨੈਂਸ ਆ ਜਿਹੜੀ, ਇਹ ਸੁਪਰੀਮ ਜਿਹੜੇ ਆ ਆਪਣੇ ਕੇਂਦਰ ਸਰਕਾਰ ਆ, ਇਹ ਕਿਸਾਨਾਂ ਨਾਲ ਲਗਾਤਾਰ ਚਾਲਾਂ ਚੱਲ ਰਹੀ ਹੈ। ਕਦੇ ਸੁਪਰੀਮ ਕੋਰਟ ਦਾ ਬਹਾਨਾ ਲਾਇਆ ਜਾਂਦਾ, ਕਦੇ ਅੱਤਵਾਦੀ ਕਿਹਾ ਜਾਂਦਾ, ਕਦੇ ਮਾਓਵਾਦੀ ਕਿਹਾ ਜਾਂਦਾ, ਕਦੇ ਨਕਸਲਵਾਦੀ ਕਿਹਾ ਜਾਂਦਾ ਹੈ। ਸੋ ਅਸੀਂ ਇਹ ਲੋਹੜੀ ਆ ਜਿਹੜੀ ਸਾਡੇ ਲਈ ਖੁਸ਼ੀਆਂ ਲੈ ਕੇ ਨਹੀਂ ਆਈ, ਸਾਡੇ ਲਈ ਤਾਂ ਸਾਡੇ ਚੁੱਲ੍ਹੇ ਵੀ ਇਸ ਲੋਹੜੀ 'ਤੇ ਬਲਣੇ ਬੰਦ ਹੋ ਗਏ ਆ। ਸੋ ਇਸ ਲੋਹੜੀ 'ਤੇ ਅਸੀਂ ਇਹਨਾਂ ਤਿੰਨੇ ਕਾਨੂੰਨਾਂ ਦਾ ਵਿਰੋਧ ਕਰਦੇ ਹਾਂ ਅਤੇ ਉਹਨਾਂ ਨੂੰ ਲੋਹੜੀ ਦੇ ਵਿੱਚ ਜਲਾ ਕੇ ਅਸੀਂ ਆਪਣਾ ਪ੍ਰਦਰਸ਼ਨ ਕਰਦੇ ਹਾਂ। 26 ਤਰੀਕ ਦੀ ਕੀ ਤਿਆਰੀ ਹੈ ਤੁਹਾਡੀ? ਦਿੱਲੀ ਦੇ ਵਿੱਚ ਜਿਹੜੇ ਝੰਡੇ ਲੈ ਟਰੈਕਟਰਾਂ ਦੇ ਝੰਡੇ ਲਗਾ ਕੇ ਜਿਹੜਾ ਮਾਰਚ ਕੱਢਿਆ ਜਾਣਾ ਸੀ ਦਿੱਲੀ ਵੱਲ, ਕਿਵੇਂ ਦੇਖਦੇ ਹੋ? 26 ਤਰੀਕ ਲਈ ਅਸੀਂ ਕੇਂਦਰ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਤੂੰ ਜਿੰਨੀ ਛੇਤੀ ਹੋ ਸਕਦਾ ਇਹ ਆਪਣੇ ਬਿੱਲ ਆ ਜਿਹੜੇ ਵਾਪਸ ਲੈ ਲਾ, ਕਿਉਂਕਿ ਕਿਸਾਨ ਜਿਹੜੇ ਇਦੋਂ ਪਹਿਲਾਂ ਗਏ ਸੀ ਉਸ ਤੋਂ 10 ਗੁਣਾ ਤੋਂ ਵੱਧ ਦਾ ਕਾਫਲਾ ਜਿਹੜਾ ਦਿੱਲੀ ਵੱਲ ਨੂੰ 26 ਤਰੀਕ ਤੋਂ ਪਹਿਲਾਂ ਕੂਚ ਕਰ ਰਿਹਾ। ਸੋ ਸਰਕਾਰ ਨੂੰ ਅਸੀਂ ਕਿਸੇ ਵੀ ਤਰੀਕੇ ਦਾ ਸਾਹ ਨਹੀਂ ਆਉਣ ਦੇਵਾਂਗੇ, ਕਿਉਂਕਿ ਅਸੀਂ ਆਪਣੇ ਹੱਕ ਦੀ ਲੜਾਈ ਲੜ ਰਹੇ ਹਾਂ, ਸੱਚ ਦੀ ਲੜਾਈ ਲੜ ਰਹੇ ਹਾਂ। ਸੋ ਅਸੀਂ ਪਿੱਛੇ ਕਾਸ ਤੋਂ ਹਟਾਂਗੇ, ਸਾਡਾ ਬੱਚਾ ਬੱਚਾ ਜਾਗ ਚੁੱਕਿਆ, ਤੁਸੀਂ ਅੱਜ ਦੇਖ ਸਕਦੇ ਹੋ ਪਿੰਡ ਹਰੀਕੇ ਕਲਾਂ ਵਿੱਚ, ਤੁਸੀਂ ਦੇਖ ਲਓ ਵੀ ਘਰਾਂ ਦਾ ਕੋਈ ਵੀ ਬੰਦਾ, ਮਾਈਆਂ ਭੈਣਾਂ ਬੱਚੇ ਬੀਬੀਆਂ ਸਾਰੇ ਬਜ਼ੁਰਗ ਨੌਜਵਾਨ ਸਭ ਇੱਥੇ ਇਕੱਤਰ ਹੋਏ ਆ। ਸੋ ਅਸੀਂ ਕੇਂਦਰ ਸਰਕਾਰ ਨੂੰ ਕਹਿੰਦੇ ਹਾਂ ਜਿੰਨੀ ਛੇਤੀ ਹੋ ਸਕਦਾ ਇਹ ਬਿੱਲ ਵਾਪਸ ਲੈ ਲਵੇ, ਨਹੀਂ 26 ਤਰੀਕ ਨੂੰ 10 ਗੁਣਾ ਵੱਡਾ ਕਾਫਲਾ, ਜਿਹੜਾ ਅਸੀਂ 27 ਤਰੀਕ ਨੂੰ ਉੱਥੇ ਪਹੁੰਚੇ ਸੀ ਉਦੋਂ ਵੀ ਵੱਡਾ 10 ਗੁਣਾ ਵੱਡਾ ਕਾਫਲਾ ਉੱਥੇ ਪਹੁੰਚ। ਮੇਰਾ ਨਾਂ ਰਜਿੰਦਰਪਾਲ, ਸਾਬਕਾ ਬਲਾਕ ਸੰਮਤੀ ਮੈਂਬਰ ਹਰੀਕੇ ਕਲਾਂ। ਅੱਜ ਜੋ ਪਿੰਡ ਹਰੀਕੇ ਕਲਾਂ ਵਿਖੇ ਖੇਤੀ ਆਰਡੀਨੈਂਸ ਬਿੱਲਾਂ ਦੀਆਂ ਕਾਪੀਆਂ ਫੂਕੀਆਂ ਗਈਆਂ ਲੋਹੜੀ ਦੇ ਵਿੱਚ, ਕਿਵੇਂ ਦੇਖਦੇ ਹੋ? ਇਹ ਸਾਨੂੰ ਆਪਾਂ ਨੂੰ ਪਤਾ ਹੀ ਹੈ ਜੀ, ਜਦੋਂ ਤੋਂ ਇਹ ਆਰਡੀਨੈਂਸ ਦੀਆਂ ਕਾਪੀਆਂ ਆਈਆਂ ਅਤੇ ਜਦੋਂ ਦਾ ਕਿਸਾਨ ਵੀਰਾਂ ਨੂੰ ਪਤਾ ਲੱਗਿਆ, ਸਾਡੇ ਜਥੇਬੰਦੀਆਂ ਨੂੰ, ਅੱਜ ਤੋਂ 6 ਮਹੀਨੇ ਪਹਿਲਾਂ ਉਹਨਾਂ ਨੇ ਪੰਜਾਬ ਦੇ ਵਿੱਚੋਂ ਸੰਘਰਸ਼ ਚਲਾਉਣਾ ਸ਼ੁਰੂ ਕੀਤਾ, ਜੋ ਕਿ ਉਹ ਸੰਘਰਸ਼ ਜਿਵੇਂ ਜਿਵੇਂ ਲੋਕਾਂ ਦੀ ਸਮਝ ਆਉਂਦਾ ਗਿਆ, ਤਕਰੀਬਨ ਮੈਂ ਕਹਿ ਸਕਦਾ ਵੀ ਬਾਹਰ ਦੀਆਂ ਇਕਾਈਆਂ ਜੋ ਸਾਡੇ NRI ਵੀਰ ਹੈ ਜਿਹੜੇ ਇਸ ਮਿੱਟੀ ਨਾਲ ਜੁੜੇ, ਉਹਨਾਂ ਦੀ ਸਮਝ 'ਚ ਆਉਂਦਾ ਗਿਆ ਅਤੇ ਸਭ ਨੇ ਇਕੱਠੇ ਹੋ ਕੇ ਅੱਜ ਜੋ ਇਹ ਕਾਲੇ ਕਾਨੂੰਨਾਂ ਦੀ ਖਾਤਰ ਦਿੱਲੀ ਦੀਆਂ ਬਰੂਹਾਂ 'ਤੇ ਸਾਰਾ ਕਿਸਾਨ ਜੁੜਿਆ ਬੈਠਾ। ਇਹ ਜੀ ਦੇਖੋ, ਤੁਹਾਡੇ ਮੀਡੀਆ ਰਾਹੀਂ ਵੀ ਤੁਹਾਨੂੰ ਵੀ ਪਤਾ, ਮੈਂ ਦੱਸਣੀ ਚਾਹੁੰਦਾ, ਜੋ NRI ਵੀਰ ਹੈ ਜੋ ਇਸ ਧਰਤੀ ਨਾਲ ਜੁੜੇ ਹੈ, ਉਹਨਾਂ ਨੇ ਐਡਾ ਵੱਡਾ ਸੰਯੋਗ ਬਾਹਰਲੇ ਮੁਲਕਾਂ ਦੇ ਵਿੱਚ, ਤੁਸੀਂ ਨੈੱਟ 'ਤੇ TV ਰਾਹੀਂ ਵੇਖਦੇ ਹੋਵੋਗੇ ਵੀ ਬੜਾ ਵੱਡਾ ਸੰਘਰਸ਼ ਉਹਨਾਂ ਨੇ ਚਲਾਇਆ ਹੈ। ਇੱਕ USA ਤੋਂ ਹੈ ਸਾਡਾ ਵੀਰ ਹੈ, ਮੈਂ ਉਹਦੇ ਨਾਲ ਨੈੱਟ 'ਤੇ ਜੁੜਿਆ, ਉਹਨੇ ਦੇਖਿਆ, ਉਹਨੇ ਇਹਨਾਂ ਕਾਨੂੰਨਾਂ ਦੇ ਖਿਲਾਫ UN ਦੇ ਵਿੱਚ ਵੀ ਆਪਣੀ ਪਟੀਸ਼ਨ ਪਾਈ ਹੋਈ ਹੈ, ਜਿਸ ਦਾ ਕਿ ਉਹਨਾਂ ਨੇ ਆਪਦੇ ਕੋਲੋਂ ਬਹੁਤ ਵੱਡਾ ਖਰਚ ਕਰਕੇ UN ਦੇ ਵਿੱਚ ਪਟੀਸ਼ਨ ਪਾਈ ਹੈ। ਉਹ ਪਟੀਸ਼ਨ ਦਾ ਵੀ ਇਹਨਾਂ ਸਰਕਾਰ ਨੂੰ, ਮੋਦੀ ਨੂੰ ਅਖੀਰੀ ਜਵਾਬ ਦੇਣਾ ਪਊਗਾ ਵੀ ਮੈਂ ਕਰੋਨਾ ਦੀ ਆੜ ਦੇ ਵਿੱਚ ਲੈ ਕੇ ਜੋ ਗਲਤ ਕਾਨੂੰਨ ਪੈਦਾ ਕੀਤੇ ਹੈ, ਨਾ ਉਹਨਾਂ ਨੂੰ ਲੋਕਾਂ ਦੇ ਬਿਮਾਰੀ ਦਾ ਫਿਕਰ ਰਿਹਾ, ਨਾ ਉਹਨਾਂ ਨੂੰ ਕਿਸੇ ਦਾ ਫਿਕਰ ਰਿਹਾ, ਕਾਨੂੰਨਾਂ ਦੀ ਆੜ ਦੇ ਵਿੱਚ ਉਹਨਾਂ ਨੇ ਇਸੇ ਮੁੱਦੇ ਨੂੰ ਲੈ ਕੇ ਪਟੀਸ਼ਨ ਪਾਈ ਹੈ, ਜਿਸ ਦਾ ਭਾਰਤ ਸਰਕਾਰ ਨੂੰ ਜਵਾਬ ਦੇਣਾ ਪਊਗਾ। ਇਹਦੇ ਬਾਰੇ ਅਸੀਂ ਇਹ ਕਹਿਣ ਲੱਗੇ ਹਾਂ ਜੀ ਕਿ ਇਹ ਕਾਪੀਆਂ ਅਸੀਂ ਤਾਂ ਕਰਕੇ ਸਾੜ ਰਹੇ ਹਾਂ ਕਿ ਅੱਜ ਅਸੀਂ ਮੋਦੀ ਸਰਕਾਰ ਨੂੰ ਇਹ ਦੱਸ ਰਹੇ ਹਾਂ ਕਿ ਸਾਨੂੰ ਤੇਰੇ ਬਣਾਏ ਕਾਲੇ ਕਾਨੂੰਨ ਕਿਸੇ ਵੀ ਹੱਦ ਤੱਕ ਮਨਜ਼ੂਰ ਨਹੀਂ ਹਨ, ਅਸੀਂ ਇਹਨਾਂ ਨੂੰ ਅੱਜ ਪੂਰਨ ਤੌਰ 'ਤੇ ਨਕਾਰ ਰਹੇ ਹਾਂ ਅਤੇ ਅੱਗ ਵਿੱਚ ਸਾੜ ਰਹੇ ਹਾਂ। ਦੇਖੋ ਜੀ, ਜਿਹੜੀਆਂ ਹੁਣ ਪਾਰਟੀਆਂ, ਇਹ ਤਾਂ ਹੁਣ ਕੀ ਹੈ ਵੀ ਇਹਨਾਂ ਦੀ ਜਾਨ ਸਾਰਿਆਂ ਦੀ ਮੁੱਠੀ ਵਿੱਚ ਆਈ ਵੀ ਆ,
ਇਹ ਸਾਰੇ ਹੁਣ ਕੀ ਹੈ ਇੱਕ ਤੋਂ ਇੱਕ ਕਰਕੇ ਆਪਦੇ ਬਿਆਨ ਦੇ ਰਹੇ ਆ ਕਿ ਇਹ ਆਰਡੀਨੈਂਸ ਆ ਜਿਹੜੇ ਲਾਗੂ ਹੋ ਚੁੱਕੇ ਆ, ਪਰ ਸਾਨੂੰ ਇਹ ਆਰਡੀਨੈਂਸ ਕਿਸੇ ਵੀ ਹੱਦ ਤੱਕ ਅਸੀਂ ਮਨਜ਼ੂਰ ਨਹੀਂ ਇਹਨਾਂ ਨੂੰ ਕਰਦੇਗੇ। ਅਤੇ ਅਸੀਂ ਇਹ ਸਾਰੇ ਜੋ ਲੀਡਰ ਕਹਿ ਰਹੇ ਆ ਕਿ ਇਹ ਲਾਗੂ ਹੋ ਗਏ ਆ, ਅਸੀਂ ਉਹਨਾਂ ਦੀ ਸਖ਼ਤ ਨਿਖੇਧੀ ਕਰਦੇ ਹਾਂ ਅਤੇ ਇਹਨਾਂ ਦੇ ਉਲਟ ਹਮੇਸ਼ਾ ਜਿੰਨਾ ਚਿਰ ਰੱਦ ਨਹੀਂ ਹੁੰਦੇ ਇਹਨਾਂ ਦੀ ਵਿਰੋਧਤਾ ਕਰਦੇ ਰਹਾਂਗੇ। ਵੇਖੋ ਜੀ, ਇਹ ਜਿਹੜੀਆਂ ਪਾਰਟੀਆਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇਹ ਪਾਰਟੀਆਂ ਹੁਣ ਕੀ ਆ ਆਪਦਾ ਕਿਵੇਂ ਨਾ ਕਿਵੇਂ ਗੱਲ ਰੱਖ ਰਹੀਆਂ ਕਿ ਵੀ ਕਿਵੇਂ ਨਾ ਕਿਵੇਂ ਅਸੀਂ ਲੋਕਾਂ ਵਿੱਚ ਵਿਚਰ ਸਕੀਏ। ਸੋ ਜੇ ਉਹ ਵਿਚਾਰੇ ਜਿਹੜੇ ਸਾਡੇ ਵੀਰ ਸ਼ਹੀਦ ਹੋਏ ਆ, ਅਸੀਂ ਉਹਨਾਂ ਦੇ ਨਹੀਂ ਦੇ ਸਕਦੇ ਕਦੇ। ਜੋ ਪਾਰਟੀਆਂ ਕਹਿ ਰਹੀਆਂ ਕਿ ਉਹ ਸਾਡੀ ਪਾਰਟੀ ਦੇ ਨੁਮਾਇੰਦੇ ਸੀਗੇ, ਸਾਡੀ ਪਾਰਟੀ ਦੇ ਬੰਦੇ ਸੀ, ਅਤੇ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਪਾਰਟੀਆਂ ਨੂੰ, ਜੇ ਤੁਹਾਡੀ ਪਾਰਟੀ ਦੇ ਬੰਦੇ ਸੀ ਤਾਂ ਤੁਸੀਂ ਆਪਦੇ ਬੰਦਿਆਂ ਲਈ, ਆਪਦੇ ਨੁਮਾਇੰਦਿਆਂ ਲਈ ਕੋਈ ਸਖ਼ਤ ਕਾਰਵਾਈ ਕਰਾਓ। ਮਤਲਬ ਕਿ ਮੋਦੀ ਸਰਕਾਰ ਦੇ ਉੱਤੇ ਪਰਚਾ ਦਵਾਓ ਕਿ ਇਹ ਜਿਹੜੇ ਕਤਲ ਹੋਏ ਆ, ਜੋ ਮਤਲਬ ਸ਼ਹੀਦ ਹੋਏ ਆ, ਜਾਂ ਜੋ ਵੀਰ ਉੱਥੇ, ਇੱਕ ਵੀਰ ਸਾਡਾ ਵੱਡੇ ਗੰਦੇ ਨਾਲੇ ਵਿੱਚ ਡਿੱਗ ਕੇ ਮਰਿਆ, ਜੋ ਕਿਸੇ ਪਾਰਟੀ ਦਾ ਨੁਮਾਇੰਦਾ, ਅਤੇ ਉਹ ਪਾਰਟੀਆਂ ਦਾ ਫਰਜ਼ ਬਣਦਾ ਕਿ ਉਹ ਮੋਦੀ ਸਰਕਾਰ ਦੇ ਪਰਚੇ ਦੇਣ। ਜੇ ਉਹ ਆਪਦੇ ਸਹੀ ਦ੍ਰਿੜ ਇਰਾਦੇ ਨਾਲ ਇਹ ਗੱਲ ਕਹਿ ਰਹੇ ਆ ਕਿ ਉਹ ਸਾਡੀ ਪਾਰਟੀ ਦੇ ਬੰਦੇ ਆ, ਅਤੇ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਫਿਰ ਮੋਦੀ ਸਰਕਾਰ ਦੇ ਪਰਚੇ ਦਵਾਓ। 26 ਜਨਵਰੀ ਨੂੰ ਲੈ ਕੇ ਕੀ ਤਿਆਰੀ ਹੈ ਜੀ? 26 ਜਨਵਰੀ ਸਾਡੀ ਇਹ ਤਿਆਰੀ ਹੈ ਜੀ, ਹਜੇ ਸਾਡੇ ਆਗੂ ਸਾਹਿਬਾਨ ਜਿਹੜੇ ਸਾਡੇ ਪ੍ਰਧਾਨ ਸਾਹਿਬ ਆ, ਉਹਨਾਂ ਵੱਲੋਂ ਜੋ ਹਜੇ ਵਿਚਾਰਧਾਰਾ ਸਾਡੇ ਕੋਲ ਪਹੁੰਚੀ ਆ, ਉਹ ਇਹ ਆ ਕਿ ਆਪਾਂ ਦਿੱਲੀ ਦੇ ਵਿੱਚ ਬਹੁਤ ਸ਼ਾਂਤਮਈ, ਸ਼ਾਂਤਪੂਰਵਕ ਟਰੈਕਟਰ ਮਾਰਚ ਕਰਨਾ ਜੀ, ਕੋਈ ਹੁੱਲੜਬਾਜ਼ੀ, ਕੋਈ ਕੁਛ ਨਹੀਂ ਕਰਨਾ ਗਾ ਜਿਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋਵੇ। ਸੋ ਸਾਡੇ ਆਗੂ ਸਾਹਿਬਾਨ ਬਹੁਤ ਸੂਝਵਾਨ ਨੇ, ਉਹਨਾਂ ਦੇ ਜਿਹੜੇ ਪਾਏ ਪੂਰਨੇ ਅਸੀਂ ਉਹਨਾਂ ਚੱਲ ਰਹੇ ਹਾਂ, ਅਤੇ ਜੋ ਉਹਨਾਂ ਦਾ ਉਪਦੇਸ਼ ਆਊਗਾ ਉਹਦੇ ਨਾਲ ਹੀ ਅਸੀਂ ਅਗਲਾ ਜੋ ਉਹਨਾਂ ਦਾ ਫੈਸਲਾ ਆਊਗਾ ਉਹਦੇ 'ਤੇ ਤੁਰਾਂਗੇ, ਉਹਦੇ 'ਤੇ ਕੰਮ ਕਰਾਂਗੇ।